एक बार किसी मैगजीन च पढ़िया सी कहिंदे वी मणिपुर के कुछ इलाके इहो जिहे ने जिथे ये नहीं पता भी असीं इंडिया का हिस्सा ते ना ही इत्थे लोगों नूं वोटां बारे पता, मतलब कि इहो जिहा लैवल भी हैगा। ते अज आपां बिल्कुल उहो जिहे राहां दे विच सफ़र कर रहे हां जिथे कोई नैटवर्क नहीं, कोई सड़कां नहीं, सिर्फ राह ने, बस उहनां राहां उत्ते सफ़र करदे आ लोक। ते वहीकल भी बहुत घट आ, इधर आवाजाई बहुत घट आ, लोग भी बहुत घट आ। जिहड़े लोग हैगे आ बस उहनां दीआं जिन्ना क इतने काम करते उन्निया को उन्होंने मिणवियां तुनवियां लोड़ा ने, तो वह लोड़ा आपदियां इतने पूरियां करते रहिंदे आ। पहाड़ां तो जंगल वढ ले, बेच ले माड़े मोटे नेड़े तेड़े लक्कड़, बस ये इन्हों का चौल लै आते खा ले, सूर खा लिया मच्छी, बस इन्हे इन्हों का गुजारा चलता रहिंदा। तो बिल्कुल वो इलाका मैं लगता इन्हों यही नहीं पता होना भी वोट बाट वाला काम जा की हिसाब किताब होंगे। तो इतने हुण लैंडस्लाइडिंग एरिया, पहाड़ डिग के राह बंद होया वा, जे सी बियां चक्की जांदियां ने मलबा, फिर राह खुलूगा तो जावांगे अगे। राह बंद होया वा तां तो डिग्गिया आ के मलबा खोली जांदे आ उहनूं राह नूं, जे सी बियां लगियां फिर अगे जाया जाऊगा। तो इधरले पासे मणिपुर के पहाड़ आपां वधी जांदे आ मिजोरम वल नूं, तो मिजोरम का बार्डर इत्थों तकरीबन 50-60 किलोमीटर दूर होना। आज इतने वेज वैजीटेरियन कुछ नहीं मिलता, सारा समान आही हुंदा। आओ की है दे भाई, इहदा मुर्गा एक सूर आ ते एक गां, सारा कुछ बलैती समान ही है इत्थे। कुत्ते गज दा गल लगदा मैनूं, ये मुर्गा है। नहीं नहीं नहीं, वो नहीं है, वो नहीं हैगा समान। समान चिकन है, आ रसोई आ, भांडे टंगे हुए आ, भांडे नहीं तो बैठने वाला मूड़े आ। होटल है इतों तक मणिपुर का, रसोई च भांडे एन सचारियां बुढ़िया वांगू टकाए हुए आ सारे निक्के मोटे। तो रोटी इस वेट पा के देंदे निक्कियां परातां दे विच, रोटी नहीं मतलब चौल, तो चौल दे नाल कौलियां दे विच सारे तरह का मीट पा के देंदे आ। अपने खाण दी एडी बाते दी चीज़ है नहीं इह, बिस्कुटां नाल माहौल देखांगे। हाँ जी सर, आ झाड़ूआं वाले पत्ते जे खंभ जे, ये तो इधर सारे कितने वेखे कई थाई, इन्हों सुका के थोड़ा जा फिर इन्हों झाड़ू बनाते हैं। तो यहोजे घर वोटा करके इतने झंडे लगे हुए सारे पासे, मणिपुर मिजोरम की हद वल। जिहड़ी थां ते हुण खड़े हाँ इस थां दा नाम है कंगकप। पंजाब तो आप 3000 किलोमीटर दूर खड़े हैं, बर्मा के बार्डर के बिल्कुल नज़दीक थले, इधर न जावे तो बर्मा पै जाता। तो फिर इन दूर थावान जाके खाण पीण के नखरे नहीं जावा भी चलते, इतने ना तो रोटी मिलती आ, ये खाते ने सूर खाते, गां खाते, तो कुकड़ा कुकड़ा बांगा दे भी जाते मगर बोल सुनता होना। तो फिर इतने चौल चूलों उत्ते लून लाण भुख के यहाँ गिला पत्ता जहा करके कम खाना पैदा, वह खा लिया। हुण आपां अगले सफ़र ते चलते हैं, तो मणिपुर तो मिजोरम पंजवीं स्टेट दे विच आपां दाखल हो जाएंगे अपने सफ़र की पंजवीं स्टेट। मणिपुर के कुत्ते आराम कर रहा है, धुप धुप देख रहा है। हुण बैठे आपां संजावल, संजावल जिहड़ा इस रोड ते अखीरला पिंड आ इह मणिपुर दा, उहदे बाद मिजोरम शुरू हो जांदा 10-15 किलोमीटर ते इक पुल पैंदा तंबाई पुल, तंबाई पुल तो जाके मिजोरम शुरू हुंदा। अज इह सड़क सारी टुट्टी आ, सारी टुट्टी की सड़क है ही नहीं। थैंक यू, सड़क ना होने करके सारा रेता ही उड्डी जांदा, इधर बुरे हाल आ। ते इक तंबाई रिवर पैंदा, तंबाई रिवर दे उत्ते उह पुल बणिया होया, तो जिहड़ा तबाई रिवर आ उही गां जाके बर्मा ते भारत की हद बनाउंदा है। बर्मा दे नाल नाल उह रिवर चलदा ते उही हद आ उहदी इंडिया दे म्यांमार दी। ते हुण गां चलदिआं देखदे आं माहौल की बणदा जुड़दा है। असाम तो आपां सफ़र शुरू कीता, अरुणाचल गए, नागालैंड, मणिपुर, ते हुण अपने सफ़र की पंजवीं स्टेट मिजोरम दे विच आपां दाखल हो रहे हां। जिहड़ा आह पुल आ, ये पुल दोवों नूं वख-वख करदा, ओ मिजोरम मणिपुर आ, ते हुण जिथे खड़े आपां
ਇਹ ਪੁਲ ਟੱਪ ਕੇ ਇਹ ਹੈਗਾ ਮਿਜ਼ੋਰਮ, ਇੱਥੋਂ ਮਿਜ਼ੋਰਮ ਸ਼ੁਰੂ ਹੋ ਜਾਂਦਾ, ਦੂਜੇ ਪਾਸੇ ਦਿਖਾਉਂਦੇ ਆ ਮਾਹੌਲ। ਇਹ ਜਗ੍ਹਾ ਦਾ ਨਾਮ ਆ ਤੋਈਵਈ, ਤੋਈਵਈ ਬ੍ਰਿਜ, ਅਤੇ ਇਹ ਜਿਹੜੀ ਆ ਨਦੀ ਆਉਂਦੀ ਆ ਇਹਦਾ ਨਾਮ ਆ ਤੋਈਵਈ। ਇਹੀ ਨਦੀ ਅੱਗੇ ਜਾ ਕੇ ਆਹ ਪੁਲ ਆ ਗਿਆ, ਇਹ ਨਦੀ ਅੱਗੇ ਜਾ ਕੇ ਬਰਮਾ ਅਤੇ ਭਾਰਤ ਦੀ ਹੱਦ ਬਣਾਉਂਦੀ ਆ, ਮਤਲਬ ਕਿ ਦੋਵਾਂ ਨੂੰ ਅੱਡੋ ਅੱਡੀ ਕਰਦੀ ਆ। ਜਿਹੜੀ ਨਦੀ ਆ ਇਹੀ ਬਰਮਾ ਅਤੇ ਭਾਰਤ ਦੀ ਹੱਦ ਬਣਦੀ ਆ, ਬਰਮਾ ਜਿਹਨੂੰ ਮਿਆਂਮਾਰ ਕਹਿੰਦੇ ਆ। ਮਿਜ਼ੋਰਮ 'ਚ ਵੜ ਕੇ ਪਹਿਲਾਂ ਪਿੰਡ ਆਹ ਪੈਣਾ ਖੋਖੋਖੋ, ਖੋਖੋਖੋ ਨਾਂ ਨਹੀਂ ਆਉਂਦੇ ਯਾਰ ਇਹਨਾਂ ਦੇ। ਅਤੇ ਜਿੰਨਾ ਵੀ ਲੱਗ ਸਫ਼ਰ ਕਰਕੇ ਆਏ ਆਪਾਂ ਇੱਧਰੋਂ, ਇੱਧਰ ਕਿਤੇ ਵੀ ਚਾਹ ਨਹੀਂ ਹੈਗੀ ਪੀਣ ਨੂੰ। ਇੱਕ ਥਾਂ 'ਤੇ ਮਿਲੀ ਸੀਗੀ ਬੱਕਲਗੱਤੀ ਜੀ, ਉਹ ਚਾਹ ਚੂਹ ਨਹੀਂ ਪੀਂਦੇ ਇਹ। ਅਤੇ ਦੂਜਾ ਅੰਡਰਗਰਾਊਂਡ ਵਾਲਾ ਕੰਮ ਤੁਹਾਨੂੰ ਦੱਸਿਆ, ਬਾਹਲੇ ਵੱਡੇ ਪੱਧਰ 'ਤੇ ਇੱਧਰ ਰਾਹ ਦੇ ਵਿੱਚ ਆਮ ਹੀ ਮਿਲਦੇ ਆ ਤੁਹਾਨੂੰ ਇਹ ਕਿ ਸੰਤਾਲੀਆਂ ਚੱਕੀ ਜਿਹੜੇ ਇੱਥੋਂ ਦੇ ਹੈਗੇ ਨੇ ਬਾਗੀ ਕਹਿ ਲਓ, ਅਤੇ ਖਾਸੀ ਗੱਲਬਾਤ ਆ ਉਹਨਾਂ ਦੀ, ਦਬਦਬਾ ਪੂਰਾ ਹੀ ਆ, ਉਹ ਸਰਕਾਰ ਚਲਾ ਰਹੇ ਨੇ ਪੂਰੀ ਆਪਦੀ ਹੈ ਬਾਤਾ ਕੰਮ ਉਹਨਾਂ ਦਾ। ਅਤੇ ਹੁਣ ਮਿਜ਼ੋਰਮ ਦੇ ਵਿੱਚ ਮੁੱਖ ਜਿਹੜੀ ਜਗ੍ਹਾ ਉਹ ਆਇਜ਼ਲ ਆ, ਆਇਜ਼ਲ ਇੱਥੋਂ ਦੀ ਰਾਜਧਾਨੀ ਆ ਅਤੇ ਉਹੀ ਮੁੱਖ ਜਗ੍ਹਾ। ਇਸ ਰਾਹ ਦੇ ਵਿੱਚ ਕਿਤੇ ਵੀ ਰਹਿਣ ਨੂੰ ਖਾਣ ਨੂੰ ਜਗ੍ਹਾ ਹੈ ਨਹੀਂ, ਖਾਂਦੇ ਆ ਜਿਹੜੇ ਇਹੋ ਇਹਨਾਂ ਦਾ ਲੋਕਲ ਆ, ਜਿਹੜਾ ਸੂਰ ਖਾਂਦੇ ਆ ਅਤੇ ਜਾਂ ਕਾਂ ਖਾਂਦੇ ਆ ਜਾਂ ਮਾੜਾ ਮੋਟਾ ਚਿਕਨ ਚੁਕਣ ਚੱਲਦਾ ਇਹਨਾਂ ਦਾ। ਤਾਂ ਕਰਕੇ ਹੁਣ ਦੇਖਦੇ ਹਾਂ ਅਗਲਾ ਮਾਹੌਲ ਕਾਹ ਨੂੰ ਚੱਲਦੇ ਹਾਂ। ਅਤੇ ਇੱਥੇ ਬਾਰਡਰ 'ਤੇ ਕਰੋਨੇ ਦਾ ਟੈਸਟ ਕਰਨਗੇ, ਨੱਕ ਜਾਂ ਡੱਕਾ ਜਾਂ ਫਿਰ ਮਾਰਨਗੇ ਅੱਜ। ਮਣੀਪੁਰੀਆਂ ਦੀ ਜਾਂ ਮਿਜ਼ੋਰਮੀਆਂ ਦੀ ਮੈਨੂੰ ਲੱਗਦਾ ਆਪਦੀ ਲਿਪੀ ਹੈ ਨਹੀਂ, ਤਾਂ ਕਰਕੇ ਅੰਗਰੇਜ਼ੀ ਲਿਪੀ ਵਰਤਦੇ ਆ ਜੀ, ਐਸਲੋਟ ਲਿਖਿਆ ਵਾ। ਇੱਥੇ ਆ ਮਿਜ਼ੋਰਮ ਦਾ ਐਂਟਰੀ ਗੇਟ ਆ, ਇੱਥੇ ਫਿਰ ਕਹਿੰਦੇ ਥੋੜ੍ਹਾ ਟੈਸਟ ਕਰਾਂਗੇ ਕਰੋਨਾ ਦਾ। ਹਾਂਜੀ, 5-7 ਦਿਨ ਪਹਿਲਾਂ ਹੀ ਕਰਾਇਆ, ਭੀੜ ਮੇਰੇ ਹੋਈ ਜਾਂਦੀ ਆ, ਡੱਕਾ ਜਾ ਅੰਮ੍ਰਿਤ 'ਤੇ ਮਾਰਿਆ, ਹੋ ਗਈ ਤਸੱਲੀ ਪੂਰੀ ਰੀਝ ਨਾਲ ਮਾਰੀ ਦਿੰਦੇ ਆ, ਦਾਂ ਅੱਖ ਰੱਖ ਹੀ ਲੈ ਜਾਂਦੇ ਆ ਨਾ ਜਮੀ। ਜਿੱਦਾਂ ਅਸੀਂ ਨਾ ਮਣੀਪੁਰ ਐਂਟਰ ਕਰੇ, ਸਾਡਾ ਕਰੋਨਾ ਕਰਿਆ ਸੀ ਇਹਨਾਂ ਨੇ RT-PCR ਜਾ, ਉਹ ਮੈਸੇਜ ਤਾਂ ਭੇਜਤਾ ਸਾਨੂੰ ਵੀ ਤੁਹਾਡਾ ਕਰੋਨਾ ਕਰ ਲਿਆ ਸੀ, ਉਹਦੀ ਰਿਪੋਰਟ ਹਜੇ ਤੱਕ ਨਹੀਂ ਭੇਜੀ ਅਤੇ ਮਣੀਪੁਰ ਅਸੀਂ ਨਿਕਲ ਚੱਲੇ। ਮਤਲਬ ਕਿ ਇਹੋ ਜਿਹੇ ਕੰਮ ਹੁੰਦੇ ਆ, ਮੈਸੇਜ ਆਇਆ ਤੁਸੀਂ ਆਈਸੋਲੇਟ ਕਰਕੇ ਰੱਖਿਓ ਆਪਦੇ ਆਪ ਨੂੰ ਜਦੋਂ ਤੱਕ ਰਿਪੋਰਟ ਨਹੀਂ ਆਉਂਦੀ, ਅਤੇ ਰਿਪੋਰਟ ਕਿਹੜੀ ਆਉਣੀ ਸੀਗੀ। ਅਤੇ ਹੁਣ ਚੱਲੇ ਆਪਾਂ, ਐਂਟਰ ਹੋ ਰਹੇ ਦਾਖਲ ਮਿਜ਼ੋਰਮ। ਲੈ ਦੇਵ ਸਿੰਘ ਆ ਗਏ ਬਾਈ ਕਰੋਨੇ ਆਪਣੇ, ਅੰਮ੍ਰਿਤਪਾਲ ਸਿੰਘ ਕੀ ਆਹ ਰੈਪਿਡ ਤਾਂ ਨਹੀਂ ਇਹ ਆਪਣੇ ਆ? ਆਪਣੇ ਆ, ਕੁਛ ਵੀ ਹੈਗਾ ਬਸ ਨਾਂ ਲਿਖਿਆ ਵੱਡਾ ਅੰਕ ਲੈ ਗਿਆ। ਇਸ ਸਾਰੇ ਇਲਾਕੇ ਦੇ ਵਿੱਚ ਸੜਕਾਂ ਬਣੀ ਜਾਂਦੀਆਂ, ਉਹ JCBਾਂ ਲੱਗੀਆਂ, ਰਾਹ ਬੰਦ ਹੋਇਆ ਪਿਆ ਅਤੇ ਰਾਹ ਖੋਲ੍ਹੀ ਜਾਂਦੇ ਆ, ਅਤੇ ਸਾਰੇ ਮਸ਼ੀਨਰੀ ਖੜ੍ਹੀ ਆ, ਰੋਕ ਰਹੇ ਰੋਕਿਆ ਹੋਇਆ ਰਾਹ ਇਹ ਬਿਲਕੁਲ। ਉਹ ਚੱਲੀ ਜਾਂਦਾ ਕੰਮ ਵੱਡੇ ਪੱਧਰ 'ਤੇ। ਉਤਲੀ ਮਸ਼ੀਨ ਤਾਂ ਤੋਂ ਥੱਲੇ ਸਿੱਟੀ ਜਾਂਦੀ ਆ, ਅਤੇ ਹੇਠਲੀਆਂ ਮਸ਼ੀਨਾਂ ਚੱਕ ਕੇ ਖਾਈ 'ਚ ਮਾਰੀ ਜਾਂਦੀਆਂ, ਅਤੇ ਆ ਇੱਥੋਂ ਦਾ ਰੰਗਾ ਰੰਗ ਮਾਹੌਲ ਆ। ਆਪਾਂ ਪਹੁੰਚੇ ਹੋਏ ਹਾਂ ਸੈਤਲ, ਸਾਨੂੰ ਉਮੀਦ ਨਹੀਂ ਸੀ ਵੀ ਕਿਤੋਂ ਕੁਛ ਮਿਲੂਗਾ ਖਾਣ ਨੂੰ, ਕਿਉਂਕਿ ਵਾਹਵਾ ਟਾਈਮ ਹੋ ਗਿਆ ਢਾਬਾ ਜਾਂ ਬੰਦ ਹੁਣ ਦਾ ਸੇਵਾ ਸੀ, ਪਰ ਅਸੀਂ ਆਹ ਸਮਾਨ ਲੈ ਲਿਆ, ਦੁੱਧ ਬਿਸਕੁਟ ਵਿੱਚ ਹੀ ਕਰਾਰਾ ਜਿਹਾ। ਅਤੇ ਹੁਣ ਇੱਥੇ ਮਿਲ ਗਿਆ ਮੂੰਗੀ ਦੀ ਦਾਲ, ਚੌਲ, ਰੋਟੀਆਂ ਨਹੀਂ ਹੈਗੀਆਂ ਇਹਨਾਂ ਕੋਲ, ਰੋਟੀਆਂ ਵਾਲਾ ਕੋਈ ਰਿਵਾਜ਼ ਨਹੀਂ ਇੱਧਰ, ਰੋਟੀ ਕਹਿੰਦੇ ਭਾਈ ਤੁਹਾਨੂੰ ਮਿਜ਼ੋਰਮ 'ਚ ਕਿਤੇ ਨਹੀਂ ਮਿਲਣੀ। ਚੁਰਾ ਚਾਂਦਪੁਰ ਤੋਂ ਆ ਸਾਰੇ ਭਰਾ ਸਾਡੇ ਨਾਲ ਆਏ ਅੱਜ, ਇਹ ਕੁਛ ਮਣੀਪੁਰ ਤੋਂ ਆ, ਕੁਛ ਮਿਜ਼ੋਰਮ ਤੋਂ ਆ। ਇਹਨਾਂ ਨਾਲ ਬੋਲੀ ਤਾਂ ਸਾਡੀ ਚਲੋ ਨਹੀਂ ਰਲਦੀ, ਪਰ ਕੁਛ ਅੰਗਰੇਜ਼ੀ ਬੋਲ ਕੇ ਇਹਨਾਂ ਨਾਲ ਡੰਗ ਲਾ ਲਿਆ, ਪਰ ਗੱਡੀ ਦੇ ਵਿੱਚ ਇਹਨਾਂ ਨੇ ਬਾਈਆਂ ਨੇ ਮਣੀਪੁਰੀ ਗੀਤ ਮਿਜ਼ੋਰਮ ਗੀਤ ਸੁਣਾਏ ਸਾਨੂੰ, ਅਤੇ ਸਾਨੂੰ ਸੋਹਣੀ ਗੱਲ ਇਹ ਲੱਗੀ। ਹਾਂ, ਅਤੇ ਸਾਡੇ ਨਾਲ ਫਿਰਦੇ ਆ, ਕਹਿੰਦੇ ਤੁਹਾਨੂੰ ਰਹਿਣ ਦਾ ਅਸੀਂ ਹੱਲ ਕਰਕੇ ਦੇਵਾਂਗੇ। ਰਾਤ 10:30 ਦਾ ਸਮਾਂ ਹੋ ਗਿਆ ਅਤੇ ਆਪਾਂ ਇੱਕ ਪੰਪ 'ਤੇ ਪਹੁੰਚ ਗਏ, ਇੱਥੇ ਹੁਣ ਟੈਂਟ ਲਾਉਣ ਲੱਗੇ ਹਾਂ, ਟੈਂਟ ਲਾ ਲਿਆ, ਹੁਣ ਟੈਂਟ ਦੇ ਵਿੱਚ ਸਮਾਨ ਰੱਖ ਕੇ ਲੱਕ ਸਿੱਧੇ ਕਰਦੇ ਹਾਂ, ਥੱਕਿਆ ਵਾ ਸਰੀਰ ਜਮਾਂ। ਪੰਪ 'ਤੇ ਪਹੁੰਚ ਕੇ ਆਪਾਂ ਟੈਂਟ ਲਾ ਲਿਆ, ਅਤੇ ਮਿਜ਼ੋਰਮ ਦੇ ਵਿੱਚ ਅੱਜ ਆਪਣੀ ਪਹਿਲੀ ਰਾਤ ਆ ਇਹ, ਅਤੇ ਮਿਜ਼ੋਰਮ ਛੋਟੀ ਸਟੇਟ ਆ, ਇਹਦੀ ਆਬਾਦੀ 10 ਲੱਖ ਆ ਸਿਰਫ,
ਤਾਂ ਕਰਕੇ ਤੇ ਢਾਬੇ ਘੱਟ ਨੇ, ਆਬਾਦੀ ਘੱਟ ਆ ਅਤੇ ਵਸੋਂ ਬੜੀ ਵਿਰਲੀ ਆ। ਸੜਕ ਦੇ ਨਾਲ ਨਾਲ ਤੁਹਾਨੂੰ ਕਿਤੇ ਕੋਈ ਵਿਰਲਾ ਘਰ ਦਿਸਦਾ ਹੈ। ਅਤੇ ਬਾਕੀ ਜਿਹੜੀ ਇਸ ਰੋਡ 'ਤੇ ਆਪਾਂ ਆਏ ਹਾਂ, ਇੱਥੇ ਟਰੱਕ ਨਹੀਂ ਚੱਲਦੇ, ਸਿਰਫ ਚੁਰਾ ਚਾਂਦਪੁਰ ਤੋਂ ਆਉਂਦੀਆਂ ਟੈਕਸੀਆਂ ਚੱਲਦੀਆਂ ਨੇ। ਅਤੇ ਜਿਹੜੀ ਰੋਡ ਤੋਂ ਟਰੱਕ ਨਾ ਚੱਲਦੇ ਹੋਣ ਉਹ 'ਤੇ ਢਾਬੇ ਵੀ ਨਹੀਂ ਹੁੰਦੇ ਅਤੇ ਰਹਿਣ ਨੂੰ ਥਾਵਾਂ ਵੀ ਨਹੀਂ ਹੁੰਦੀਆਂ। ਚਲੋ ਇੱਕ ਪੰਪ ਸੀਗਾ, ਠਾਰ ਬਣ ਗਈ। ਅਤੇ ਬਾਕੀ ਕੱਲ੍ਹ ਨੂੰ ਆਇਜ਼ਲ ਚੱਲਦੇ ਹਾਂ, ਆਇਜ਼ਲ ਵੇਖਦੇ ਹਾਂ ਇੱਥੋਂ ਦੀ ਰਾਜਧਾਨੀ। ਮਿਲਦੇ ਆਪਾਂ ਕੱਲ੍ਹ ਨੂੰ ਨਵੇਂ ਸਫ਼ਰ, ਨਵੀਂ ਵੀਡੀਓ, ਨਵੇਂ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।